ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋਸਤੋ, ਬਾਲਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈਗੀ ਤੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਬਾਲ ਕਟਾਉਣ। ਆਪਾਂ ਚੱਲਦੇ ਹਾਂ ਬਾਈਕ ਤੇ। Yeah, I'm about to fade away, cause every time I wake up I feel like it's Monday. Something's going wrong with all the chemicals up in my brain. All of a sudden I don't look at anything the same way. Gotta build up of my thoughts sitting in an ashtray. I'm sorry that I'm so inconvenient, okay. Just let me be me and I'll stay out of your way. I can see the way you look at me, I'm such a disgrace. I never really asked to be brought into this place. You wanna love me? Well then baby have a taste. All the highs and the lows, no you'll never be the same. I don't really wanna hurt you but I can't control the pain. If you're sticking by my side, maybe we could be okay. Okay, maybe you could be the change I need today. I promise that I've never felt this way. ਸੋ ਦੋਸਤੋ ਬਾਲਾਂ ਦੀ ਕਟਿੰਗ ਹੋ ਗਈ। ਹੁਣ ਬਹੁਤ ਤੇਜ਼ ਭੁੱਖ ਲੱਗ ਰਹੀ ਹੈ। 3 버ਗਰ ਮੰਗਾਏ ਨੇ ਤੇ ਇੱਕ ਕੋਲਡ ਡਰਿੰਕ। ਹੁਣ ਇਹਨਾਂ ਨੂੰ ਖਾਵਾਂਗੇ। ਫਾਈਨਲੀ ਗਾਇਸ ਖਾਣ ਪੀਣ ਤੋਂ ਬਾਅਦ ਹੁਣ ਲੱਗਿਆ ਕੋਈ ਗੱਡੀ ਦਾ ਕੰਮ ਕਰਨਾ, ਤਾਂ ਦੇਖਦੇ ਹਾਂ ਗੱਡੀ। ਤੇ ਗੱਡੀ ਦਾ ਆਪਾਂ ਨੇ ਬਸ ਸਿਰਫ 1 ਮਿੰਟ ਕੱਸਣਾ, ਉਸ ਤੋਂ ਬਾਅਦ 'ਚੋਂ ਗੱਡੀ ਰੈਡੀ ਹੋ ਜਾਣੀ ਹੈ। ਤਾਂ ਕੱਸਣ ਤੋਂ ਬਾਅਦ ਇਹਦੀ ਟਰਾਈ ਲੈ ਕੇ ਆਵਾਂਗੇ। ਗੱਡੀ ਦਾ ਕੰਮ ਕੰਪਲੀਟ ਹੋ ਗਿਆ ਤਾਂ ਹੁਣ ਜਾ ਰਹੇ ਹਾਂ ਆਪਾਂ ਘਰੇ। ਤਾਂ ਹਨੇਰਾ ਬਹੁਤ ਹੋ ਗਿਆ ਤੇ ਰਾਸਤਾ ਬਿਲਕੁਲ ਖਾਲੀ ਪਿਆ ਹੈਗਾ, ਤਾਂ ਆਪਾਂ ਥੋੜਾ ਸਪੀਡ ਨਾਲ ਚੱਲਦੇ ਹਾਂ ਘਰੇ। ਦੋਸਤੋ ਆਪਾਂ ਘਰੇ ਪਹੁੰਚ ਗਏ, ਮੋਟਰਸਾਈਕਲ ਪਾਰਕ ਕਰਤਾ ਤੇ ਘਰ ਦੀ ਲਾਈਟਿੰਗ ਬਹੁਤ ਸੋਹਣੀ ਲੱਗ ਰਹੀ ਹੈਗੀ। ਤੇ ਇਹ ਆਪਣਾ ਪਿਆਰਾ ਜਿਹਾ ਗਮਲਾ, ਤਾਂ ਇਹ ਮੇਰੀ ਪਿਆਰੀ ਜੀ ਬਾਈਕ ਹੈ। ਇਹਦੇ ਮੈंने जीसस ਲਿਖਿਆ ਹੋਇਆ ਹੈ, ਜੋ ਕਿ ਆਪਣਾ ਪਿਆਰਾ ਜਿਸੂ। ਸੋ ਫਾਈਨਲੀ ਦੋਸਤੋ ਹੁਣ ਪੀਣ ਲੱਗਾਂਗੇ ਪਾਣੀ ਤੇ ਇਸ ਤੋਂ ਬਾਅਦ ਚੋਂ ਤਾਂ ਹੁਣ ਚੱਲਦੇ ਆਂਗੇ ਅੰਦਰ। ਤਾਂ ਹੁਣ ਮੈਂ ਥੋੜਾ ਜਿਹਾ ਥੱਕ ਗਿਆ, ਹੁਣ ਮੈਂ ਰੈਸਟ ਕਰਦਾ ਤੇ ਇਸ ਤੋਂ ਬਾਅਦ ਚੋਂ ਖਾਵਾਂਗੇ ਰੋਟੀ। ਤਾਂ ਫਾਈਨਲੀ ਦੋਸਤੋ ਆਪਣੀ ਰੋਟੀ ਆ ਗਈ ਤਿਆਰ ਹੋ ਕੇ, ਜਿਹਦੇ ਵਿੱਚ ਜਿਹਦੇ ਵਿੱਚ ਆਪਣੀ ਇਹ ਗੋਭੀ ਦੀ ਸਬਜ਼ੀ ਤੇ ਇਹ ਦਾਲ ਆ, ਇਹ ਚਨੇ ਨੇ ਤੇ ਇਹ ਮਟਰਾਂ ਦੀ ਦਾਲ ਆ ਤੇ ਆਪਣਾ ਇਹ ਦਹੀਂ ਤੇ ਹਰੀਆਂ ਮਿਰਚਾਂ ਤੇ ਖੀਰਾ, ਇਹ ਦਾਲ ਅਲੱਗ ਤੋਂ। ਤੇ ਇਸ ਤੋਂ ਬਾਅਦ 'ਚ ਮੈਂ ਰੋਟੀ ਖਾ ਕੇ ਐਡੀਟਿੰਗ ਕਰੂੰਗਾ। ਤਾਂ ਫਾਈਨਲੀ ਦੋਸਤੋ ਖਾਣਾ ਪੀਣਾ ਹੋ ਗਿਆ। ਤਾਂ ਹੁਣ ਰਾਤ ਦੇ 8:36 ਮਿੰਟ ਹੋ ਗਏ। ਤਾਂ ਹੁਣ ਲੱਗਿਆ ਮੈਂ ਵੀਡੀਓ ਐਡੀਟਿੰਗ ਕਰਨ ਤੇ ਮਿਲਦਾ ਦੋਸਤੋ ਅਗਲੀ ਵੀਡੀਓ ਦੇ ਵਿੱਚ। ਸੋ ਬਾਏ। ਤਾਂ ਦੋਸਤੋ ਥੋੜੀ ਜਿਹੀ ਦੁਬਾਰੇ ਭੁੱਖ ਲੱਗ ਗਈ। ਹੁਣ ਅਸੀਂ ਨੇ